सारे पुठे एदे तीर भी बन दे तुके एदे कम ने सारे पुठे एदे तीर भी बन दे तुके जा जा बाहर सलाहां बंदा एनू घर विच ना कोई पुछे सब पे आए उलझे ताने हो की बनू पुनिया दा बनाया सारे रल के लौन स्कीमा इना प्यो चक्करां विच पाया जिवे खेड़िए ना दे पाने ओ की बनू पुनिया दा बिट्टू जी निक्के हुंदे ते बच्चे सत रंग बदलदे ने फेर जाके किते एक रंग रहंदा ए बच्चा कोई शमशेर संधू दी चुन्नी नहीं अखे दुपट्टा तेरा सत रंग दा चलो मानदे आ भाई बच्चा सत रंग कढ़दा हुंदा हां होर रंग कढ के दिखाओ फिर कोई पुनिया खानदान दा बच्चा कोई गिरगिट थोड़ा जेड़ा गल गल ते रंग बदलू बच्चे दो ही अच्छे एक हो गया ऊपर वाले दी कृपा नाल दूजा भी हो जू ए ऊपर कौन डैडी बोलन लगे सोच ता लिया करो की सोच के बोलना पुठियां पुठियां गल्लां तां मेरे मुंह आप कढ़ावा अखे उपर वाले की कृपा ना अगे उपर वाले की कृपा ना तेरी मां उपर चलेगी हुण उहनूं फेर विच पा ला ओ डैडी जी मेरे कहण दा मतलब आ वी बच्चा तां हो गया हुण मैनूं काम करन दी की लोड़ आ इधर किधर बाथरूम चल तैनूं बाथरूम असीं करा लिया तुसीं सिटी मार के रहोगे मामा जी मेरा बाथरूम मैं आप ही करूंगा ओ तां गल ठीक है पर आ बच्चा तुहाडे घरे किवें शहरां च तां मन्निया के लोगों को पता नहीं होंगे आंढ गुआंढ च कौन जमया कौन मरिया तो हुण पिंडां दा भी बेड़ा करके आया ओए ए राजवीर ते हरमन दा बच्चा केस समझ तो बाहर हुंदा जा रहा है ये बच्चा किवें हो गया ओए व्याह तो बाद बच्चे ही हुंदे हुंदे आ कि सप सलुंडियां हुंदियां ये किदां दा वकील आ इहनूं सही सवाल ही नहीं करना आउंदा वीरे तू लैण की आया सी मैं तां इत्थे बच्चे दे कपड़े लैण आया सी मिल सकदे ने आंढ गुआंढ तो लोग दाल सब्जी की कौली मंगते तो कई बार देखे ये बच्चों के कपड़े भी मंगते होंगे अजय इन्हें सुसु नहीं किया गिले हो लाने तो फिर दे देंगे ला के मैं अपने बच्चे के कपड़े की गल कर रहा वीर जी आ लो कपड़े हरमन पर बच्चा थैंक यू थैंक यू शुक्र आ गया दो कड़ी चैन नाल तो बैठा गे सच चैन तो याद आया मारा तेरे रख के चपेड़ तेनू मैं क्या सी आपा जांदे जवाक दे गल च चेन पाउणियां तू मैनूं याद क्यों नहीं कराया भुल गया जी भुल गया सी मैं कहिंदा सी जी वी नुकसान कराउण तों पहलां जी आपा बच्चे वाली गल क्लीयर कर लैंदे ओए बकवास ना कर आले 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 मेरा छोना पुत्त नैनो पुनिया टच विट क्या बात है रजो जी मेनू पता थोड़े दिल च है कुछ मेरे लिए पर मैं सारे दे सामने इशारे ना करया करो किसी शक पै सकता चीजा जी तुसी इत्थे मैनू रजो ने बुलाया इशारे नाल रजो आ की मैं सुन रहा साड़ी प्यार दी कहानी च ए सीन ते है ही नहीं सी चीजा जी नू भी इशारे ओ बकवास ना मार मैनू मेरे पैसे चाहिदे काहदे पैसे इशारे करन दे
इशारे दे नी कारे दे जिहड़े तुहाडे कमले टब्बर नाल मिलके मैनू करने पै रहे ने। मैनू दा अज दा हिसाब कर दो बस। पर हले तां दिन पूरा नहीं होया। मैनू हर शाम नू पर डे दे हिसाब नाल पैसे चाहिदे ने। बाल मजदूरी दा केस पवा दूंगा तेरे ते। जीजा जी दे दो पैसे, नहीं तां फिल्म लटक जानी है अपनी। अच्छा जी, तेरे कोल 1000 रुपया है? साइन तुसी बिनू नू करी फेर दे, ते जेब च 1000 रुपया ही। बोला जी, रज्जू नू कदे पैसे दे रहे हैं? ओ मैं रज्जू जी तो उधार लिया सी, ओही मोड़ रहा। रज्जू जी, थोड़ा मेरा हिसाब क्लियर। ते तुसी मामा जी? मैं भी लिया सी। ले वे रज्जू, तेरा मेरा हिसाब बराबर। रज्जू ना होगी, आड़तिया हो गया। ना काते पैसे ले सी तुसी? क्योंकि रज्जू जी ब्याज ते पैसे देंदे ने, तू दस की लाना। जे तेरा सीन मेरी फिल्म च हुंदा ना, कदों दा कट देना सी। बहुत लहू पीता है तू, हर गल च अपनी लत फसाउणी जरूरी हुंदी है। सब जानदा तेरियां करतूतां। निक्के हुंदे जीजा जी दे खाली पौए बेच के गुजारा हुंदा सी तेरा, ते हुण ओना जीजा जी दा खर्चा नहीं हुंदा होना जिन्नी दी तू कुंडी ला देना। गड्डी तक दा पेट्रोल बेच। पेट्रोल नहीं, डीजल। हां डीजल बेच के आना तू, सब जानदा मैं। हुण जे तू साडी किसे भी गल च अपनी ये गंदी जी लत फसाई ना, तेरी ये लत वड देनी आ। अच्छा मैं चलदा, मैं तो बाला चिर खड़िया नहीं जांदा। किद्दां दीआं खबरां छपदीआं ने अजकल? एक लालची आया ने बच्चे दे गल च पाया सोने दा हार, लाया। लालची दे नाल नाल चोरनी भी लगदी आ। इत्थे अख रखी। अख तक दे रखी आ, फिर भी चोरी हो गया। की? दिल। दिल चोरी कर लिया ने मेरा। की कुसर फुसर करी जाने तू ही? कुछ नहीं जीजा जी, कोई गल करदे सी। ते गल उच्ची नहीं हुंदी? ओ कहंदे ने सियाणियां दे मूहरे उच्ची नहीं बोली दा। इन्नी अकल हैगी है कि सियाणियां मूहरे उच्ची नहीं बोली दा? ए नहीं सिखिया कि सियाणियां मूहरे कुसर फुसर भी नहीं करी दी? मामा जी सब ठीक है ना? हाँ हाँ राजवीर सब ठीक है। ओ ता ठीक है, तू भी अपने आप नू ठीक कर ला। प्यो ता बन गया, ते हुण प्यो दे फर्ज की ने ए भी सिख ला। फिकर ना करो डैडी, मैं चंगी तरह जानदा प्यो दे फर्ज किवें निभाउणे आ। दस्सी किवें निभाई दिया प्यो दे फर्ज? सिंपल, बच्चा जम्मू नानके नू दे दो, अगले आपे पाली जाणगे। उन्हां ने तैनू तां पालिया, तेरी मां तुर गई सी। हेलो। हेलो, हाँ रजो। क्यों बार बार कॉल करी जा रहे हो? मैं शूट च बिजी सी। रजो ट्राई टू अंडरस्टैंड यार, मैनू मसा मसा फिल्म मिली है, बच्चा भी कॉन्टीन्यूटी दे विच है। कल किसे भी हाल च मैनू बच्चा चाहिदा ही चाहिदा, नहीं प्रोड्यूसर मैनू मार देंगे। सर बिनू कोल अगले एक साल तक दी कोई डेट नहीं है, हुण तुसी दसो मैं की करा। रजो देख यार, भैन बन के एवें ना कर यार, 10 साल हो गए मैनू स्क्रिप्ट लैके घूमदिआं नू, मसा प्रोड्यूसर मिलिया। जे फिल्म बंद होगी ना तां मेरे मोटरसाइकिल दीआं किश्तां रुक जाणियां। हैलो हैलो, कमाल दी गल यार, डायरेक्टर मैं आ, घट ही कर गई। बिनू लारे लाई जांदा, डायरेक्टर टक्करा खाई जांदा। डैडी थोनू भुलेखा पिया होना जी, अब एदा मुंह देख के लगता भी यह दारू पी सकती है। एदा मुंह देख के ता लगता है सिगटां भी पींदी हो। एदे मुंह ते यकीन करी जाई, प्यो दी जुबान ते ना करी। अब मैं अपने अखी देखी है चुरसदी हुई, पानी तक नहीं पाया। रज्जो जी ए ता गलत गल है, पानी ता पा लेना सी, नीट इज बैड फॉर हेल्थ। पर भोले पानी पा के भी क्यों पीनी? ओही ता मैं कह रहा, किन्ना असर पै सकदा बच्चे ते इहदी शराब दा? अब पर डैडी बच्चे नू केड़ा हले समझ है जी। पर जीजा जी जिथे तक मेनू पता है शराब का असर तक गुरदिया ते पैंदा, ए बच्चे ते किवें पैजू? की गल, बच्चा गुरदिया तो बगैर जम्मिया? कल नू जदों पी के जवाक नू चकू, नाले आप डिगू नाले बच्चा डिगू। मतलब जदों भी रज्जो दे हाथ च पैग देखना तां भज के जाके बच्चा फड़ लेना है ना?
ਓਏ ਬੱਚਾ ਨਹੀਂ ਫੜਨਾ ਪੈਗ ਫੜਨਾ ਇਹਦੀ ਸ਼ਰਾਬ ਛਡਾਉਣੀ ਆ ਵੈਸੇ ਜਿਹਨੂੰ ਇੱਕ ਵਾਰੀ ਸ਼ਰਾਬ ਦੀ ਲੱਤ ਲੱਗ ਜਾਵੇ ਕਿੱਥੇ ਛੁੱਟਦੀ ਆ ਏਦਾਂ ਕਰੋ ਇਹਨੂੰ ਇਸੇ ਵਕਤ ਹੁਣੇ ਘਰੋਂ ਬਾਹਰ ਕੱਢੋ ਇਹ ਕਹਿਰ ਨਾ ਕਰੋ ਸਰਦਾਰ ਜੀ ਤੈਨੂੰ ਬੜੀ ਤਕਲੀਫ ਹੋਈ ਇਹਦੇ ਕੱਢਣ ਤੇ ਤਕਲੀਫ ਨਹੀਂ ਜੀ ਮੇਰਾ ਮਤਲਬ ਦਾਰੂ ਤਾਂ ਆਪਾਂ ਹੀ ਵਧੀਆ ਪੀ ਲੈਂਦੇ ਜੀ ਜਾਂ ਭੱਜ ਇੱਥੋਂ ਚਾ ਰਹਿਣ ਦੇ ਮੈਂ ਚਲਾ ਵੀ ਜਾਣਾ ਸੀ ਜੇ ਮੈਨੂੰ ਸ਼ਰਾਬ ਦਾ ਲਾਲਚ ਨਾ ਹੁੰਦਾ ਜੀਜਾ ਜੀ ਇਸ ਹਿਸਾਬ ਨਾਲ ਤੇ ਤੁਹਾਨੂੰ ਵੀ ਘਰ ਛੱਡ ਕੇ ਜਾਣਾ ਪੈਣਾ ਦਾਰੂ ਤਾਂ ਤੁਸੀਂ ਵੀ ਪੀਂਦੇ ਹੋ ਬੋਲੇ ਤੁਸੀਂ ਦੋਵੇਂ ਚੁੱਪ ਕਰੋ ਵੀਰ ਜੀ ਮਾਫ ਕਰ ਦੋ ਇਹਨੂੰ ਵਿਚਾਰੀ ਗਰੀਬਣੀ ਹੈ ਦਾਰੂ ਤਾਂ ਨਾ ਡਾਂਗੂ ਪੀਂਦੀ ਹੈ ਹਜੇ ਗਰੀਬਣੀ ਹੈ ਮੇਰੀ ਸੁਣ ਲਓ ਗੱਲ ਮੈਂ ਚਾਹੇ ਪੀਵਾਂ ਚਾਹੇ ਨਾ ਪੀਵਾਂ ਜੇ ਮੈਂ ਘਰੋਂ ਜਾਊਂਗੀ ਤਾਂ ਬੱਚਾ ਮੇਰੇ ਨਾਲ ਜਾਊਗਾ ਲੋ ਸੁਣ ਲੋ ਇਹਦੀ ਤਾਂ ਹਜੇ ਤੱਕ ਨਹੀਂ ਉਤਰੀ ਓਏ ਤੂੰ ਬੱਚੇ ਦਾ ਧਿਆਨ ਰੱਖਣ ਨੂੰ ਆ ਨਾ ਕਿ ਬੱਚਾ ਰੱਖਣ ਨੂੰ ਅੰਕਲ ਜੀ ਇਹ ਬੱਚਾ ਮੇਰਾ ਹੈ ਤੇਰਾ ਸ਼ਾਬਾਸ਼ ਇਹ ਤਾਂ ਬਥੇਰੀਆਂ ਨਹੀਂ ਸੁਣਿਆ ਕਿ ਦੋ ਪੈਗ ਲਾ ਕੇ ਸਾਰਾ ਪਿੰਡ ਮਿੱਤਰਾਂ ਦਾ ਲੱਗਦਾ ਪਰ ਇਹ ਪਹਿਲੀ ਵਾਰੀ ਸੁਣਿਆ ਕਿ ਪੈਗ ਲਾ ਕੇ ਦੂਜੇ ਦਾ ਜਵਾਕ ਵੀ ਆਪਣਾ ਲੱਗਦਾ ਉਹ ਵੀ ਬਿਨਾਂ ਮਿਹਨਤ ਤੋਂ ਨਹੀਂ ਨਹੀਂ ਡੈਡੀ ਜੀ ਰੱਜੂ ਦੇ ਕਹਿਣ ਦਾ ਮਤਲਬ ਸੀ ਇਹਦਾ ਤੇ ਹੁਣ ਲਗਾਈ ਬੜਾ ਹੋ ਗਿਆ ਬੱਚੇ ਨਾਲ ਹੁਣ ਉਹ ਨਹੀਂ ਰਹਿੰਦਾ ਇਹਦੇ ਬਿਨਾਂ ਹਨਾ ਹਰਮਨ ਸਹੀ ਕਹਿ ਰਹੀ ਹੈ ਡੈਡੀ ਬੜਾ ਮੋਹ ਕਰਦਾ ਜੀ ਇਹਦਾ ਤਾਂ ਇਹਦੇ ਬਿਨਾਂ ਤਾਂ ਇੱਕ ਮਿੰਟ ਨਹੀਂ ਸਾਰਦਾ ਔਖਾ ਹੀ ਇੱਥੇ ਤਾਂ ਲੱਗਦਾ ਫਿੱਟਣ ਹੀ ਬਹਿਣਾ ਜਗਾੜ ਇੱਥੇ ਤਾਂ ਬੱਚਾ ਬੱਚਾ ਹੀ ਰੱਜੂ ਦਾ ਮੋਹ ਕਰਦਾ ਕਰਦਾ ਕੀ ਕਿਹਾ ਕੁਛ ਨੀ ਜੀ ਮੈਂ ਕਿਹਾ ਵਿਚਾਰੀ ਨੂੰ ਇੱਕ ਮੌਕਾ ਹੋਰ ਦੇ ਦਿੰਦੇ ਜੀ ਆਪਾਂ ਰੱਜੋ ਮੇਰੇ ਵੱਲੋਂ ਫਸਟ ਤੇ ਤੇਰੇ ਲਈ ਲਾਸਟ ਵਾਰਨਿੰਗ ਜੇ ਇਸ ਘਰ ਦੇ ਵਿੱਚ ਰਹਿਣਾ ਤਾਂ ਬੰਦਾ ਬਣ ਕੇ ਰਹਿਣਾ ਪਊਗਾ ਪਰ ਜਨਾਨੀ ਬੰਦਾ ਬਣੀ ਅਜੀਬ ਨਹੀਂ ਲੱਗੂ ਕੁੱਕੂ ਵਿਆਹ ਤੋਂ ਪਹਿਲਾਂ ਤੇਰੀ ਜਸਮੀਤ ਨਾਲ ਡੀਲ ਹੋਈ ਸੀ ਕਿ ਦੇਸ਼ ਦੇ ਵਿੱਚ ਸਾਲਾ ਬੌਂਗਾ ਵੀ ਆਊਗਾ ਪਲੀਜ਼ ਮੇਰੇ ਜੱਜ ਨੂੰ ਬੌਂਗਾ ਨਾ ਕਹੋ ਸਾਲਿਆ ਤੈਨੂੰ ਕਿਹਾ ਰੱਜੋ ਅੱਜ ਤੋਂ ਬਾਅਦ ਤੂੰ ਸ਼ਰਾਬ ਨਹੀਂ ਪੀਏਂਗੀ ਸ਼ਰਾਬ ਬਹੁਤ ਮਾੜੀ ਚੀਜ਼ ਹੈ ਘਰਾਂ ਦੇ ਘਰ ਖਾ ਗਈ ਸ਼ਰਾਬ ਪਰਿਵਾਰ ਖਤਮ ਪੈਸਾ ਖਤਮ ਇੱਜ਼ਤ ਖਤਮ ਸਭ ਕੁਝ ਖਤਮ ਉਹ ਲੈ ਚਿਰ ਬਸ ਕਰ ਜਾ ਲੱਗਦਾ ਹੁਣ ਸਮਝ ਗਈ ਨਾਲੇ ਤੂੰ ਵੀ ਬਹਿ ਜਾ ਖੜਾ ਖੜਾ ਸਾਗਿਆ ਹੋਵੇਗਾ ਰੱਜੋ ਕਿੰਨਾ ਸ਼ਰਮਿੰਦਾ ਹੋਣਾ ਪਿਆ ਸਾਨੂੰ ਜੀਜਾ ਜੀ ਮੂਹਰੇ ਤੇਰੇ ਕਰਕੇ ਸਹੀ ਗੱਲ ਹੈ ਤੁਸੀਂ ਦੱਸਿਆ ਕਿ ਨਹੀਂ ਸਾਨੂੰ ਸ਼ਰਾਬ ਪੀਂਦੇ ਹੋ ਇਹਦੇ 'ਚ ਦੱਸਣ ਵਾਲੀ ਕੀ ਗੱਲ ਆ ਪੀਨੀ ਆ ਤਾਂ ਪੀਨੀ ਆ ਇਹ ਸਭ ਚੰਗਾ ਨਾ ਲੱਗਦਾ ਕੱਲ ਨੂੰ ਕਿਸੇ ਚੰਗੇ ਘਰ ਦੀ ਨੂੰਹ ਵੀ ਬਣਨਾ ਤੂੰ ਹੋ ਗਿਆ ਹੁਣ ਮੈਂ ਬੋਲਾਂ ਰੱਜੋ ਸਮੱਸਿਆ ਕੀ ਹੈ ਸਮੱਸਿਆ ਇਹ ਹੈ ਕਿ ਹੁਣੇ ਡਰਾਮਾ ਮੇਰੇ ਤੋਂ ਹੋਰ ਨਹੀਂ ਹੋਣਾ ਮੈਨੂੰ ਬੱਚਾ ਦਿਓ ਤੇ ਮੈਂ ਜਾਵਾਂ ਉਧਰੋਂ ਨਰਿੰਦਰ ਕਪੂਰ ਦੇ ਵੀ ਵਾਰ-ਵਾਰ ਫੋਨ ਆਈ ਜਾਂਦੇ ਨੇ ਬੱਚਾ ਮੰਗੀ ਜਾਂਦਾ ਹੈ ਉਹਨੂੰ ਕੋਈ ਹੋਰ ਬੱਚਾ ਦੇ ਦੇ ਬੱਚਿਆਂ ਦਾ ਸ਼ੋਰੂਮ ਨਹੀਂ ਹੈ ਮੇਰੇ ਕੋਲ ਕਿ ਇੱਕ ਨਹੀਂ ਹੈ ਤਾਂ ਦੂਜਾ ਦੇ ਦਿਓ ਇੱਕੋ ਹੀ ਬੱਚਾ ਹੈ ਨਾਲੇ ਬਿੰਨੂ ਉਸ ਫਿਲਮ ਦੀ ਕੰਟੀਨਿਊਟੀ 'ਚ ਫਸਿਆ ਹੋਇਆ ਹੈ ਕਿਹਦੇ 'ਚ ਫਸਿਆ ਹੁੰਦਾ ਜੀਜਾ ਜੀ ਉਹ ਕੀ ਆ ਨਾ ਜਿਹੜਾ ਇੱਕ ਵਾਰ ਇੱਕ ਸੀਨ 'ਚ ਆ ਗਿਆ ਦੂਜੇ ਸੀਨ 'ਚ ਵੀ ਆਊ ਤੇ ਇਸ ਲਈ ਮੈਨੂੰ ਬੱਚਾ ਲੈ ਕੇ ਜਾਣਾ ਪਿਆ ਆ ਚੱਕ ਦੇਖ ਰੱਜੋ ਹੁਣ ਤੈਨੂੰ ਕੱਲ੍ਹ ਤੇ ਪਰਸੋਂ ਦੇ ਪੈਸੇ ਐਡਵਾਂਸ 'ਚ ਦੇ ਤੇ ਪਲੀਜ਼ ਹੁਣ ਨਾ ਬੋਲੀ ਹੈ ਤੇ ਇੱਕ ਗੱਲ ਹੋਰ ਰੱਜੋ ਇਸ ਘਰ ਦੇ ਅੰਦਰ ਸ਼ਰਾਬ ਬਿਲਕੁਲ ਹਿਸਾਬ ਨਾ ਪੀਣੀ ਹੈ ਤੇ ਬੇਟੇ ਨੀਟ ਤਾਂ ਪੀਣੀ ਨਹੀਂ ਆ ਬੀਨੂ ਦੀ ਫਿਲਮ ਦਾ ਡਾਇਰੈਕਟਰ ਨਹੀਂ ਹੈ ਇਹ ਕਿੱਥੋਂ ਆ ਗਿਆ ਬਾਰ ਬਾਰ ਕਾਲ ਕਰਕੇ ਐਡਰੈਸ ਮੰਗੀ ਜਾ ਰਿਹਾ ਸੀ ਮੈਂ ਦੇ ਦਿੱਤਾ ਮੈਂ ਕੀ ਕਰਦੀ ਇਹਨੂੰ ਇੱਥੇ ਬੁਲਾਉਣ ਦੀ ਕੀ ਲੋੜ ਸੀ ਧਮਕੀ ਦੇ ਰਿਹਾ ਸੀ ਇਹਦੀ ਇੰਨੀ ਹਿੰਮਤ ਇਹਨੇ ਤੁਹਾਨੂੰ ਮਾਰਨ ਦੀ ਧਮਕੀ ਦਿੱਤੀ ਆ ਉਹ ਮੈਨੂੰ ਮਾਰਨ ਦੀ ਧਮਕੀ ਨਹੀਂ ਖੁਦ ਮਰਨ ਦੀ ਧਮਕੀ ਦੇ ਰਿਹਾ ਸੀ ਤੇ ਫਿਰ ਮਰ ਲੈਣ ਦੇਣਾ ਸੀਗਾ ਨਾ ਹੁਣ ਸਾਲਾ ਸਾਰਿਆਂ ਨੂੰ ਮਰਾਊਗਾ ਮਾਮਾ ਜੀ ਇਹ ਹੋ ਕੀ ਰਿਹਾ ਚੱਲ ਤੂੰ ਹਾਈਪਰ ਨਾ ਹੋ ਆਪਾਂ ਬਹਿ ਕੇ ਗੱਲ ਕਰਦੇ ਹਾਂ ਤੁਹਾਨੂੰ ਤਾਂ ਬਸ ਬੈਠਣ ਦੀ ਪਈ ਰਹਿੰਦੀ ਆ ਬਕਵਾਸ ਬੰਦ ਕਰ ਰਾਈਟਰ ਆ ਸੋਚ ਕਰਨਾ ਕੀ ਹੈ ਦਿਮਾਗ ਲਾ ਮਾਮਾ ਜੀ ਜਿਹੜੀ ਚੀਜ਼ ਸੋਚਦੀ ਹੁੰਦੀ ਆ ਨਾ ਉਹ ਹੈ ਨਹੀਂ ਇਹਦੇ ਕੋਲ ਮੈਂ ਸੋਚ ਲਿਆ ਆਓ ਚੱਲੀਏ ਹਾਂਜੀ ਦੱਸੋ ਬੱਚਾ ਲੈਣਾ ਆ ਵਾਹ ਘਰ ਘਰ ਜਾ ਕੇ ਆਟਾ ਮੰਗਣ ਵਾਲੇ ਤਾਂ ਬਥੇਰੇ ਦੇਖੇ ਆ ਪਰ ਆ ਬੱਚਾ ਮੰਗਣ ਵਾਲਾ ਪਹਿਲੀ ਵਾਰ ਦੇਖ ਰਿਹਾ ਅੰਦਰ ਜਿਹੜਾ ਸ਼ੂਟਿੰਗ ਵਾਲਾ ਬੱਚਾ ਨਾ ਉਹ ਲਿਆ ਕੇ ਦਿਓ ਮੈਨੂੰ ਅੰਦਰ ਸ਼ੂਟਿੰਗ ਹੀ ਚੱਲ ਰਹੀ ਆ ਸ਼ੂਟਿੰਗ ਕਿਹੜੀ ਫਿਲਮ ਦੀ ਬਹਿ ਜਾ ਹੋਈ ਪਈ ਆ ਇਹ ਕਿਹੋ ਜਿਹਾ ਟਾਈਟਲ ਹੈ ਉਹ ਦਰਅਸਲ ਮਾਮਾ ਜੀ ਤੋਂ ਜ਼ਿਆਦਾ ਦੇਰ ਖੜਿਆ ਨਹੀਂ ਜਾਂਦਾ ਉਸੀ ਫਿਲਮ ਦਾ ਹੀ ਨਾਂ ਰੱਖਤਾ ਬਹਿ ਜਾ ਹੋਈ ਪਈ ਆ ਪਰ ਮੈਨੂੰ ਸ਼ੂਟਿੰਗ ਵਾਲਾ ਮਾਹੌਲ ਨਹੀਂ ਲੱਗ ਰਿਹਾ ਉਹ ਇਸ ਕਰਕੇ ਕਿ ਫਿਲਮ ਦਾ ਬਜਟ ਬਹੁਤ ਲੋ ਆ ਪਰ ਮੈਨੂੰ ਕੈਮਰਾ ਵੀ ਨਹੀਂ ਦਿਖ ਰਿਹਾ ਉਹ ਯਾਰ ਤੈਨੂੰ ਕਿਹਾ ਤਾਂ ਹੈਗਾ ਲੋ ਬਜਟ ਫਿਲਮ ਬਜਟ ਚਾਹੇ ਜਿੰਨਾ ਮਰਜ਼ੀ ਲੋ ਹੋਵੇ ਫਿਲਮ ਬਣਾਉਣ ਲਈ ਕੈਮਰੇ ਦੀ ਲੋੜ ਤਾਂ ਪੈਂਦੀ ਆ ਨਾ ਕੈਮਰਾ ਫੋਨ 'ਚ ਹੈਗਾ ਨਾ ਕੈਮਰਾ ਉਹ 'ਤੇ ਬਣਾ ਰਹੇ ਹਾਂ ਫੋਨਾਂ ਦੇ ਕੈਮਰੇ 'ਤੇ ਬਣਾਈਆਂ ਫਿਲਮਾਂ ਵੱਡੀਆਂ ਸਕਰੀਨਾਂ 'ਤੇ ਨਹੀਂ ਚੱਲਦੀਆਂ ਹੁੰਦੀਆਂ ਉਹ ਯਾਰ ਵੱਡੀ ਸਕਰੀਨ 'ਤੇ ਅਸੀਂ ਚਲਾਉਣੀ ਓ ਨਹੀਂ ਫਿਰ ਸਾਡਾ ਘਰ ਦਾ ਯੂਟਿਊਬ ਚੈਨਲ ਅਸੀਂ ਉੱਤੇ ਪਾਵਾਂਗੇ ਵਾਹ ਆਹ ਗੱਲ ਕਹਿ ਕੇ ਤੂੰ ਮੇਰੇ ਹੋਰ ਵੀ ਸਮੀਪ ਆ ਗਿਆ ਬਹਿ ਜਾ ਕਰਾਤੀ ਦੇਖਿਆ ਬਹਿ ਜਾ ਤੂੰ ਯਾਦ ਆਇਆ ਭਾਈ ਸਾਹਿਬ ਤੁਸੀਂ ਹੁਣ ਬਹਿ ਬਹਿ ਕੇ ਨਿਕਲੋ
ਉਹ ਕੀ ਆ ਮੇਰੇ ਤੋਂ ਬਾਲਾ ਚਿਰ ਖੜਿਆ ਨਹੀਂ ਜਾਂਦਾ ਮੈਂ ਵੀ ਅੰਦਰ ਜਾ ਕੇ ਬੈਠਾ ਉਹ ਤੁਸੀਂ ਭਾਵੇਂ ਬੈਠੋ ਭਾਵੇਂ ਲੇਟੋ ਮੈਨੂੰ ਸ਼ੂਟਿੰਗ ਵਾਲਾ ਬੱਚਾ ਲਿਆ ਕੇ ਦਿਓ ਜਿਹੜਾ ਪੋਤਾ ਬਣਾ ਕੇ ਰੱਖਿਆ ਨਾ ਦਾਦੇ ਨੂੰ ਬੁੱਧੂ ਬਣਾਉਣ ਲਈ ਮੈਨੂੰ ਸਾਰਾ ਸੱਚ ਦੱਸਤਾ ਰੱਜੋ ਨੇ ਹੈ ਸੱਚ ਦੱਸਤਾ ਗੱਲ ਸੁਣ ਜੇ ਹੁਣ ਤੈਨੂੰ ਸੱਚ ਪਤਾ ਲੱਗ ਗਿਆ ਨਾ ਤਾਂ ਇੱਕ ਸੱਚ ਹੋਰ ਸਮਝ ਲਾ ਸ਼ੂਟਿੰਗ ਲਈ ਬੱਚਾ ਤਾਂ ਪੁੱਤ ਹੁਣ ਤੈਨੂੰ ਮਿਲਦਾ ਨਹੀਂ ਪਰ ਜੇ ਤੂੰ ਸਾਡਾ ਪਰਦਾ ਫਾਸ਼ ਕਰਨ ਦੀ ਕੋਸ਼ਿਸ਼ ਕੀਤੀ ਨਾ ਤਾਂ ਮੈਂ ਤੈਨੂੰ ਸ਼ੂਟ ਕਰ ਦੂੰ ਸਮਝ ਗਿਆ ਜੇ ਇਹ ਗੱਲ ਹੈ ਨਾ ਤਾਂ ਮੈਂ ਚੱਲਦਾ ਡਰਾਤਾ ਮੈਂ ਤੁਹਾਨੂੰ ਕਿੰਨੀ ਵਾਰੀ ਕਹਿ ਚੁੱਕੀ ਹਾਂ ਬੱਚੇ ਦੀਆਂ ਡੇਟਸ ਹੈ ਨਹੀਂ ਗੀਆਂ ਅੱਛਾ ਅੱਛਾ ਮੇਰੀਆਂ ਡੇਟਸ ਮੈਂ ਸਿਰਫ ਉਹ ਫਿਲਮਾਂ ਕਰਦੀ ਹਾਂ ਜਿਹਨੂੰ ਪੂਰਾ ਪਰਿਵਾਰ ਇਕੱਠਾ ਬੈਠ ਕੇ ਦੇਖੇ ਨਾ ਕਿ ਉਹ ਫਿਲਮਾਂ ਜਿਹਨੂੰ ਪੂਰਾ ਪਰਿਵਾਰ ਤਾਂ ਵੇਖੇ ਪਰ ਕੱਲਾ ਕੱਲਾ ਬਹਿ ਕੇ ਅੱਜ ਤੋਂ ਬਾਅਦ ਮੈਨੂੰ ਫੋਨ ਨਾ ਕਰੀ ਬਦਤਮੀਜ਼ ਜਿਹਾ ਕੀ ਹੋਇਆ ਰੱਜੋ ਜੀ ਇੰਨਾ ਗੁੱਸਾ ਪਤਾ ਨਹੀਂ ਕੌਣ ਬਦਤਮੀਜ਼ ਜਿਹਾ ਡਾਇਰੈਕਟਰ ਸੀ ਰੱਜੋ ਤੋਂ ਪੁੱਠੇ ਸਿੱਧੇ ਸੀਨ ਕਰਵਾਉਣ ਨੂੰ ਫਿਰਦਾ ਸੀ ਤੁਹਾਨੂੰ ਲੋੜ ਨਹੀਂ ਇਹੋ ਜਿਹੇ ਬੰਦਿਆਂ ਨਾਲ ਗੱਲ ਕਰਨ ਦੀ ਬੀਨੂ ਨੂੰ ਕੰਮ ਮਿਲੀ ਜਾਂਦਾ ਨਾਲੇ ਮੇਰਾ ਖਰਚਾ ਚੱਲੀ ਜਾਂਦਾ ਤਾਂ ਕਰਕੇ ਗੱਲ ਕਰਨੀ ਪੈਂਦੀ ਹੈ ਨਹੀਂ ਮੇਰਾ ਕਿਤੇ ਦਿਲ ਕਰਦਾ ਗੱਲ ਕਰਨ ਨੂੰ ਰੱਜੋ ਜੀ ਤੁਹਾਡਾ ਨਹੀਂ ਦਿਲ ਕਰਦਾ ਕਿ ਤੁਹਾਡੇ ਵਾਸਤੇ ਕੋਈ ਕ੍ਰੀਏਟਿਵ ਜਿਹਾ ਰਾਈਟਰ ਲਿਖੇ ਕੀ ਆ ਖੜੀ ਹੈ ਮੇਰੇ ਰੱਜੋ ਆ ਕੇ ਪੋਲੇ ਦੀ ਹਿੱਕ 'ਚ ਵੱਜੋ ਮੈਂ ਕੁਝ ਸਮਝੀ ਨਹੀਂ ਮੇਰਾ ਮਤਲਬ ਵਿਆਹ ਬਾਰੇ ਕੁਝ ਸੋਚਿਆ ਵਿਆਹ ਲਈ ਕੋਈ ਮਿਲਣਾ ਵੀ ਤਾਂ ਚਾਹੀਦਾ ਕ੍ਰੀਏਟਿਵ ਰਾਈਟਰ ਅੱਜ ਕੱਲ੍ਹ ਮਿਲਦੇ ਕਿੱਥੇ ਨੇ ਇੱਕ ਹੈ ਗੁਲਜ਼ਾਰ ਪਰ ਉਹ ਤੁਹਾਡੀ ਪਹੁੰਚ ਤੋਂ ਦੂਰ ਹੈ ਕੀ ਮਤਲਬ ਉਹ ਵਿਆਹ ਹੋਇਆ ਨਾ ਤੇ ਹੁਣ ਬਸ ਇੱਕ ਹੀ ਬਚਿਆ ਕੌਣ ਉਹ ਵੀ ਲੱਗ ਜੂ ਪਤਾ ਪਰ ਤੁਹਾਨੂੰ ਮੁੰਡਾ ਕਿੱਦਾਂ ਦਾ ਚਾਹੀਦਾ ਮੈਨੂੰ ਵੈਸੇ ਬਹੁਤੀ ਵੱਡੀ ਡਿਮਾਂਡ ਤਾਂ ਨਹੀਂ ਮੇਰੀ ਪਹਿਲੀ ਉਹਦੀ ਬਹੁਤ ਵੱਡੀ ਕੋਠੀ ਹੋਵੇ ਜੇ ਮੇਰੇ ਕੋਲ ਕੋਠੀ ਹੁੰਦੀ ਤਾਂ ਮੈਂ ਜੀਜਾ ਜੀ ਕੋਲ ਕਿਉਂ ਰਹਿੰਦਾ ਕੋਠੀ ਦਾ ਤਾਂ ਪਤਾ ਨਹੀਂ ਤੂੜੀ ਵਾਲਾ ਕੋਠਾ ਜ਼ਰੂਰ ਹੈ ਜ਼ਮੀਨ ਜਾਇਦਾਦ ਹੋਵੇ ਇੱਥੇ ਵੀ ਮੇਰੇ ਨੰਬਰ ਮਾਈਨਸ ਜੇ ਮੇਰੇ ਕੋਲ ਜਾਇਦਾਦ ਹੁੰਦੀ ਤਾਂ ਫਿਰ ਇੰਨੇ ਸਾਲਾਂ ਤੋਂ ਪੂਨੀਆ ਸਾਹਿਬ ਦੀਆਂ ਗਾਲਾਂ ਜ਼ਰੂਰੀ ਖਾਣੀਆਂ ਸੀ ਤੇ 10 ਲੱਖ ਰੁਪਈਆ 10 ਲੱਖ ਕਦ ਲਈ ਚਾਹੀਦਾ ਜੀਜੇ ਦੇ ਮੂੰਹ ਤੇ ਮਾਰਨ ਨੂੰ ਤਾਂ ਜੋ ਮੀਰਾ ਤੇ ਬਿਨੂ ਦਾ ਖਹਿੜਾ ਛੱਡੇ ਸ਼ਰਤਾਂ ਤੇ ਤੁਹਾਡੀਆਂ ਬਹੁਤ ਹੀ ਘੱਟ ਆ ਖੈਰ ਹੋ ਜੂਗਾ ਅਰੇਂਜਮੈਂਟ ਉਂਜ ਵੀ ਮੇਰੀ ਇੱਕ ਇੱਕ ਸਕ੍ਰਿਪਟ 10-10 ਲੱਖ ਦੀ ਵਿਕਣ ਵਾਲੀ ਆ ਕੋਈ ਚੱਕਰ ਨਹੀਂ ਇੱਕ ਘਰੇਲੂ ਡਰਾਮੇ ਦੀ ਸਕ੍ਰਿਪਟ ਵੀ ਤੇਰੀ ਹੈ ਨਾ ਹਾਂਜੀ ਫਿਰ ਇਹਦੇ 'ਚ ਇੰਨੇ ਪੰਗੇ ਕਿਉਂ ਜੇ ਕਹਾਣੀ 'ਚ ਪੰਗੇ ਨਾ ਹੋਣ ਨਾ ਤੇ ਕਹਾਣੀ ਕਹਾਣੀ ਨਹੀਂ ਲੱਗਦੀ ਗਊ ਮਾਤਾ ਦਾ ਲੇਖ ਲੱਗਦੀ ਆ ਬੱਚਾ ਚੀਚਾ ਤੇ 10 ਲੱਖ ਰੁਪਈਆ ਕੋਈ ਤਾਂ ਗੜਬੜ ਹੈਗੀ ਆ ਜੇ ਮੈਂ ਰਾਜ ਦੀ ਗੱਲ ਜਾ ਕੇ ਪੂਨੀਆ ਸਾਹਿਬ ਨੂੰ ਦੱਸਾਂ ਉਹਨਾਂ ਨੇ ਕੋਈ ਗੱਲ ਕਹਿਣੀ ਆ ਜਾ ਭੱਜ ਚੱਲ ਰਹਿਣ ਦੇ ਬੋਲ ਕੀ ਮੰਗਦਾ ਤੇ ਫਿਰ ਮੈਂ ਉਹਨਾਂ ਤੋਂ ਮੰਗੂੰਗਾ 10 ਲੱਖ ਰੁਪਈਆ ਤੇ ਉਸੇ 10 ਲੱਖ ਰੁਪਈਏ ਦੇ ਨਾਲ ਮੈਂ ਰੱਜੋ ਦਾ ਪਿਆਰ ਖਰੀਦ ਲਓ ਬਿੱਟੂ ਸਾਹਿਬ ਬਣ ਗਈ ਗੱਲ ਬਣ ਗਈ ਗੱਲ ਬਣ ਗਈ ਗੱਲ ਹਰਮਨ ਕੀ ਹੋਇਆ ਮੂਡ ਠੀਕ ਨਹੀਂ ਮਾਮੀ ਜੀ ਮੈਨੂੰ ਲੱਗਦਾ ਆਪਾਂ ਜੋ ਕਰ ਰਹੇ ਹਾਂ ਨਾ ਉਹ ਠੀਕ ਨਹੀਂ ਆ ਨਹੀਂ ਨਹੀਂ ਬਿਲਕੁਲ ਠੀਕ ਕਰ ਰਹੇ ਹਾਂ ਭਿੰਡੀ ਵਿੱਚ ਪਿਆਜ਼ ਲੰਬਾ ਹੀ ਪੈਂਦਾ ਮੈਂ ਭਿੰਡੀ ਦੀ ਨਹੀਂ ਮੈਂ ਡੈਡੀ ਜੀ ਦੀ ਗੱਲ ਕਰ ਰਹੀ ਹਾਂ ਕੱਲ੍ਹ ਨੂੰ ਡੈਡੀ ਜੀ ਨੇ ਚੱਲ ਜਾਣਾ ਅਤੇ ਉਹ ਵੀ ਇੱਕ ਝੂਠੀ ਉਮੀਦ ਲੈ ਕੇ ਕੋਈ ਨਾ ਵਾਹਿਗੁਰੂ ਮਿਹਰ ਕਰੂਗਾ ਜਦੋਂ ਤੇਰੇ ਬੱਚਾ ਹੋ ਜੂਗਾ ਅਸੀਂ ਵੀਰ ਜੀ ਨੂੰ ਸਾਰਾ ਕੁਛ ਆਪ ਹੀ ਦੱਸ ਦਾਂਗੇ ਅਤੇ ਜੇ ਬੱਚਾ ਨਾ ਹੋਇਆ ਫਿਰ ਹੌਸਲਾ ਰੱਖ ਸਭ ਠੀਕ ਹੋਏਗਾ ਤੂੰ ਫਿਕਰ ਨਾ ਕਰ ਬਸ ਬੱਚਾ ਵੱਡਾ ਹੋ ਕੇ ਪਹਿਲਾਂ ਆਪਣੇ ਪਿਓ ਦੀ ਮੌਤ ਤਾਂ ਬਦਲਾ ਲੈਂਦਾ ਤੇ ਫਿਰ ਆਪਣੇ ਪਿਓ ਦੇ ਪੈਰੀ ਹੱਥ ਲਾ ਕੇ ਉਹਦਾ ਆਸ਼ੀਰਵਾਦ ਲੈਂਦਾ ਪਿਓ ਤਾਂ ਮਰ ਨਹੀਂ ਸੀ ਗਿਆ ਤਾਂ ਹੀ ਤਾਂ ਉਹਨੇ ਬਦਲਾ ਲਿਆ ਉਹਦੀ ਮੌਤ ਦਾ ਬਦਲਾ ਲੈ ਕੇ ਉਹਦੇ ਹੀ ਪੈਰੀ ਹੱਥ ਲਾਈ ਜਾਂਦਾ ਇਸ ਨੂੰ ਤਾਂ ਕਹਾਣੀ 'ਚ ਟਵਿਸਟ ਕਹਿੰਦੇ ਆ ਪਿਓ ਦਾ ਦੂਜਾ ਜਨਮ ਹੈ ਕਰਨ ਅਰਜੁਨ ਵਾਂਗੂ ਮਤਲਬ ਪਿਓ ਦੂਜਾ ਜਨਮ ਲੈ ਕੇ ਵੀ ਮੁੰਡੇ ਤੋਂ ਵੱਡਾ ਹੋ ਗਿਆ ਹੈ ਫਿਲਮ ਮੇਕਿੰਗ 'ਚ ਇੰਨੀ ਤਾਂ ਲਿਬਰਟੀ ਚੱਲਦੀ ਆ ਯਾਰ ਜੇ ਮੇਰੇ ਕੋਲ ਲਿਬਰਟੀ ਦੀ ਜੁੱਤੀ ਹੁੰਦੀ ਨਾ ਤੇ ਤੈਨੂੰ ਮੈਂ ਦੱਸ ਦਿੰਦਾ ਉਹ ਕਿੰਨੀ ਕੁ ਚੱਲਦੀ ਹੈ ਇਹ ਖੀਰ ਆ ਨਾ
जे कि स्वाद ना होंगी तो सने कौली तेरे मुंह से आनी सी। की बकवास कहानियां सुना रहे सारे नूं? तुसी पूरी कहानी सुनी कित्थे आ? रब दा वास्ता तू अपना सस्पेंस अपने कोल ही रख। जे तू हुण एक शब्द भी अपने मुँहों कढ़िया ना मैं छोले दे ठाकरां नूं तेरी जीभ पड़ देनी। पर उहदियां ते बाहां वड्डियां सी। जिहदी जिहड़ी चीज़ वध चलदी आ उही वड्डी दी। उहदियां बाहां चलदियां सी तेरी जीभ चलदी आ तां वड्डणी आ। सरदार जी आपां नूं इत्थे कुछ दिन होर रुकना चाहिए। तुसी मन्नो चाहे ना मन्नो इत्थे बहुत बड़ी गड़बड़ चलती है। मैं पर्दा चकू। मैं तेरे ते हाथ चकू जे तू एदे अंगू आवा तावा बोले। राजवीर मन्निया मैं नौकर ते मालक च बहुता फर्क नहीं समझदा पर बीबा मैनू कुछ ज्यादा नहीं इजी लै रही। की होया डैडी? दिखदा नहीं इन्हां तां कदी तेरी मां नहीं मेरे घनेड़े चढ़ी कि ना इह चढ़ के बह गई। मम्मी नूं तां चलो फिर भी तुसीं माड़ा मोटा घनेड़े चढ़ा लिया सी। जदों मैनूं घनेड़े चढ़ाउण दी वारी आई सी तां देख लो तुसीं नानके तोरता। मेरे घनेड़े बह के की करना सी? हड्डियां चुभणियां सी। मामा तेरा डन लप सी तां नानके भेजिया सी। साले होर ही पासे गल नूं लै वड़दे आ। पर इहनूं होके बैठ। इन्ना नेड़े तां मेरी कदे घर वाली नहीं बैठी जदों मैं रोटी खांदा सी। जीजा जी भैन जी थोड़े नाल तां नहीं सी बैठदे क्योंकि तुसीं खाण लगे आवाज बहुत करदे हो। आवाज मेरी नहीं सी कोकड़ूआं दी सी जिहड़ी उह चुकदी नहीं सी तां मेरी लड़ाई हुंदी सी तेरी भैन नाल। डैडी जी रज्जो नौकरानी नहीं है इह तां केयर टेकर है। ਉਹ ਫਿਰ ਕੇਅਰ ਕਰੇ ਸਾਰਿਆਂ ਨੂੰ ਟੇਕ ਓਵਰ ਕਰਨ ਦੀ ਕੋਸ਼ਿਸ਼ ਨਾ ਕਰੇ। ਅੱਛਾ ਚਲੋ ਛੱਡੋ ਇਹ ਦੱਸੋ ਰੋਟੀ ਕਿਵੇਂ ਬਣੀ ਹੈ? ਬਿਲਕੁਲ ਗੁੜ ਸਬਜ਼ੀ ਮਸਾਲੇਦਾਰ ਦਾਲ ਵੰਡਰਫੁਲ ਖੀਰ ਦਾ ਤਾਂ ਕਹਿਣਾ ਹੀ ਕੀ ਆ। ਸਾਰਾ ਕੁਛ ਕਿਹਨੇ ਬਣਾਇਆ? ਇਹ ਸਾਰਾ ਕੁਛ ਹਰਮਨ ਨੇ ਬਣਾਇਆ। ਮੈਨੂੰ ਤਾਂ ਕੋਲ ਵੀ ਨਹੀਂ ਖੜਨ ਦਿੱਤਾ। ਵਾਹ ਅੱਜ ਪਹਿਲੀ ਵਾਰੀ ਨੂੰਹ ਦੇ ਹੱਥਾਂ ਦੇ ਮਿੱਠੇ ਪ੍ਰਸ਼ਾਦੇ ਛਕੇ। ਇੱਧਰਾ ਪੁੱਤ ਨੂੰ ਸ਼ਗਨ ਦਵਾਂ। ਡੈਡੀ ਜੀ ਮੇਰਾ ਸ਼ਗਨ? ਅਗਲੀ ਸਵੇਰ ਦੀ ਰਸੋਈ ਚ ਖੜੀ ਆ ਤੇ ਤੂੰ ਕਦੇ ਪਾਣੀ ਦਾ ਘੁੱਟ ਪਲਾਇਆ? ਆ ਲਓ ਪਾਣੀ ਦਾ ਗਲਾਸ ਤੇ ਲਿਆਓ ਸ਼ਗਨ। ਸ਼ਾਬਾਸ਼ੇ ਦੋ ਘੁੱਟ ਪਾਣੀ ਦੇ ਪਲਾ ਕੇ 2000 ਮਾਂਜਣ ਨੂੰ ਫਿਰਦੀ ਆ। ਚਾਕੀ ਕੀ ਜਾਨੀਆਂ ਚੱਕ ਕੇ ਫੜਾ ਦੇ। ਛੱਡ ਦੇ। समझ ही नहीं आई ए डिगदी नूं फड़िया कि फड़ के डिग गया। चल उठ कुड़िए। अशके साले डिगी हुई नूं चक्कण लई किवें डिगदे फिरदे आ? मैं हेल्प करा जी। तू तां रहिण ही दे फर्स्ट एड नूं। जे तूं डिग गया ना तैनूं चक्कणा औखा हो जाणा। लोकां वाले ढोल वांगू रोड़ के लैके जाणा पैणा डाक्टर दे। ਹੁਣ ਕੌਣ ਆ ਗਿਆ? ਮੈਂ ਦੇਖਦਾ ਜੀਜਾ ਜੀ। ਇਹ ਤੁਹਾਡੇ ਕੋਈ ਆ ਗਿਆ ਜ਼ਿਆਦਾ ਹੀ ਨਹੀਂ? ਹਲੇ ਤੱਕ ਤਾਂ ਆਇਆ ਹੀ ਆ, ਗਿਆ ਤਾਂ ਹਲੇ ਕੋਈ ਵੀ ਨਹੀਂ। ਤੂੰ ਗਿਆ ਨਹੀਂ ਹਲੇ ਤੱਕ? ਓਏ ਜਾਊਂਗਾ ਪਰ ਬੱਚਾ ਲੈ ਕੇ। ਕੌਣ? ਜੀਜਾ ਜੀ ਕਬਾੜੀਆ। ਜੀਜਾ ਜੀ ਕਬਾੜੀਆ ਮਤਲਬ ਬਲਵੰਤ ਸਿੰਘ ਪੂਰੀਆਂ ਕਬਾੜੀਆ? ਉਹ ਡੈਡੀ ਜੀ ਮਾਮਾ ਜੀ ਦੇ ਕਹਿਣ ਦਾ ਮਤਲਬ ਆ ਵੀ ਕਬਾੜੀਆ ਕਬਾੜ ਲੈਣ ਆਇਆ। ਫਿਰ ਦਿਓ। ਹਾਂ ਦੇਖ ਵੀਰ ਮੈਥੋਂ ਬਾਲਾ ਚਿਰ ਖੜਿਆ ਨਹੀਂ ਜਾਂਦਾ ਤੇ ਜਿਹੜਾ ਬੰਦਾ ਮੈਨੂੰ ਬਹੁਤਾ ਚਿਰ ਖੜਿਆ ਰੱਖਦਾ ਨਾ ਉਹਨੂੰ ਫਿਰ ਮੈਂ ਬਹਿਣ ਜੋਗਾ ਨਹੀਂ ਛੱਡਦਾ। ਓਏ ਤੂੰ ਫੇਰ ਆ ਗਿਆ? ਆ ਗਿਆ। ਤੇਰੇ ਤੇ ਧਮਕੀ ਦਾ ਕੋਈ ਅਸਰ ਨਹੀਂ ਹੋਇਆ? ਅੱਛਾ ਦੇਖੋ ਵੀਰੇ ਅੱਜ ਡੈਡੀ ਨੇ ਚਲੇ ਜਾਣਾ, ਕੱਲ ਨੂੰ ਤੁਹਾਡੇ ਕੋਲ ਬੱਚਾ ਪਹੁੰਚਦਾ ਕਰ ਦਾਂਗੇ। ਮੈਨੂੰ ਤੁਹਾਡੇ ਤੇ ਬਿਲਕੁਲ ਵੀ ਯਕੀਨ ਨਹੀਂ। ਓਏ ਪਰ ਮੈਨੂੰ ਲੱਗਦਾ ਮੇਰੇ ਕੋਲ ਹੋਰ ਕੋਈ ਆਪਸ਼ਨ ਵੀ ਨਹੀਂ। ਠੀਕ ਹੈ ਮੈਂ ਕੱਲ ਦੀ ਸ਼ੂਟਿੰਗ ਰੱਖ ਲੈਣਾ। ਥੈਂਕ ਯੂ ਭਾਜੀ। ਡੈਡੀ ਜੀ ਕੁਛ ਦਿਨ ਹੋਰ ਰੁਕ ਜਾਂਦੇ। ਸਰਦਾਰ ਜੀ ਸਹੀ ਕਹਿੰਦੇ ਨੇ ਬੀਬਾ ਜੀ, ਆਪਾਂ ਨੂੰ ਕੁਛ ਕੁ ਦਿਨ ਰੁਕ ਜਾਣਾ ਚਾਹੀਦਾ ਜੀ। ਕਹਾਵਤਾਂ ਐਵੇਂ ਨਹੀਂ ਬਣੀਆਂ, ਇੱਕ ਦਿਨ ਪਰਾਉਣਾ ਦੂਜੇ ਦਿਨ ਗਵਾਉਣਾ ਤੇ ਤੀਜੇ ਦਿਨ ਦਾਦੇ ਮੰਗਾਉਣਾ, ਪਿੱਛੇ ਕੰਮ ਬਹੁਤ ਪਏ ਨੇ ਜਾ ਕੇ ਕਰਨ ਵਾਲੇ। ਬਿਲਕੁਲ ਸਹੀ ਕਿਹਾ ਜੀਜਾ ਜੀ, ਐਡਾ ਵੀ ਕੋਈ ਕੰਮ ਨਹੀਂ ਜਿਹਦੇ ਪਿੱਛੇ ਗੱਡਾ ਖੜਾ ਹੋਵੇ। ਸਹੀ ਤਾਂ ਮੈਂ ਤੁਹਾਡੀ ਕਹਾਵਤ ਲਈ ਕਿਹਾ, ਮਾਨ ਸਾਹਿਬ ਵੀ ਕਹਿੰਦੇ ਆ ਨਾ ਬਾਕੀ ਦੀਆਂ ਗੱਲਾਂ ਬਾਅਦ ਚ, ਪਹਿਲਾਂ ਕੰਮ ਜ਼ਰੂਰੀ ਹੈ। ਇਹ ਕੰਮ ਵਾਲੀ ਗੱਲ ਤੂੰ ਆਪਣੇ ਪੱਲਿਓ ਨਹੀਂ ਪਾਈ? ਜੇ ਪਾਉਣ ਹੀ ਲੱਗਿਆ ਸੀ ਤਾਂ ਇਹ ਕਹਿਣਾ ਸੀ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਚੰਮ ਜ਼ਰੂਰੀ ਹੈ। 24 ਘੰਟੇ ਬੈਠਣ ਦੀ ਅੱਗ ਲੱਗੀ ਰਹਿੰਦੀ ਆ, ਭੋਰਾ ਤੁਰ ਫਿਰ ਲਿਆ ਕਰ। ਨਹੀਂ ਨਹੀਂ ਜੀਜਾ ਜੀ, ਐ ਤਾਂ ਮੈਂ ਬਹੁਤ ਹਿੰਮਤੀ ਹਾਂ, ਪੂਰੇ ਸ਼ਹਿਰ ਚ ਨਾਂ ਵੱਜਦਾ ਕੁੱਕੂ ਡੀਲਰ ਦਾ। ਸੌਦਾ ਜਦੋਂ ਵੀ ਚੁੱਕੂ ਸਿਰੇ ਦਾ ਚੁੱਕੂ, ਐਵੇਂ ਨੀ ਲੋਕ ਕਹਿੰਦੇ ਕੁੱਕੂ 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 ਕੁੱਕੂ।
तेरे बारे तो यह भी गल बड़ी मशहूर है कि एक बार किसी गाहक नूं 10 किले का टक दिखाउण गया सी, 2 किले पैली अंदर गया सी, जद ही थक गया कहिंदा इत्थे तक ही लै लो अगे जमीन मारू आ। चल बिट्टू गड्डी कढ ला। हैं कढ लैना यार, धक्के क्यों मारदे सरदार जी? हाँ दस। ये छोटे सरदार जी अपन कढ़न च ज्यादा कड़े नहीं है? ओए दूर जाना कबेला हो जूगा, मैं तो करके कह रहा सी, नहीं तो यह भी डैडी का अपना ही घर आ, चाहे 2-3 घंटे होर रह लैन। भाई मन के तेरी आओ भगत नूं किड्डी छोट दित्ती आ 2-3 घंटे दी, सदके जावां। पैसे तो है बुढ़े कोल, जे ये चला गया तो पैसे इहदे कोलों कढ़ां। पर जीजा जी बीनू दा वधिया जी लग्गिया सी थोड़े नाल, क्योंकि इहदा तां नां ही इदां दा बीनू, तां ही तां ला लैंदा हर इक नाल जीनू। जी तां वैसे मेरा भी नहीं करदा जान। चलो जे तुसीं बाल बिट्टू तू गड्डी कढ़नी है कि नहीं? सरदार जी छोटा मूंह वड्डी गल, बिन्नू ने थोड़े बिना जी नहीं लाना। बस भी कर हुण जो आख नूं रुआ के हटेंगे। सच्ची रो पिया जी, मेरा मतलब है सच्ची रो पिया। ओले ओले लोले लोले, बिन्नू तां रो रहे क्योंकि दादू जा रहे ने। यार तो सच्ची रो रहे। जीजा जी बच्चे दी पहली गर्मी है ना, इस करके रो रहा। गर्मी करके नहीं मामा जी, सरदार जी ते जान करके रोंदा, लगदा बेचारा गल नूं दिल ते ला गया। ओ यार तेनू की पता बच्चे दे दिल दा? आ बच्चे रब दा रूप हुंदे ने, ते रब दिलां च बसदा है। दिल मेरे अंदर भी है ते दिल बच्चे दे अंदर भी है, इसे रिश्ते दिल ने दिल दी गल बुझ ली। कहिंदा तां इह हुंदे आ दिल दरिया समुंदर ओडूंगे, कौन दिलां दीआं जाणे, तू किवें बुझ ली? चलो जी फिर लो वाहिगुरु दा नाम। 2-4 दिन च दादू नाल इन्ना प्यार। चुप कर जा मेरे बिन्नू, ना रो, दादू फिर आउणगे मिलन। हुण जा लैण दे। नहीं मंजूर, दादू बिना कुछ खाना भी नहीं, भुखा रहेगा। हुण तैनू किवें पता लग गया भी इहने आ गल कही आ? जिवें इहने दिल दी बुझली ओवें मैं ढिड दी बुझली। मैनूं लगदा दिल दरिया समुंदर जिने नहीं सूरज ने डूंगे होंदे आ, ताही तां इहने भी बुझली। देखो सरदार जी, बच्चा तां बेचारा बोल के दस नहीं सकदा, तुसीं तां सियाणे हो ना, तुसी बुझ लो इहदे दिल दी। बुझ ली। दिल दरिया आसमानों उच्चे, जड़खना दिल दियां जाने। बिनू बेटे घबराना, जे तू इन्ना ही जोर पाउना तां बलवंत सिंह पूनिया अजे इत्थे ही रहेगा। आई विल डेफिनेटली स्टे हियर। आले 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 आले, मेरा चोना पुत बिनू मर गए भोले। ओले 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 जा जा बाहर सलाहां वंडदा, एनू घर विच ना कोई पुछे।